ਗੁਰੂ ਜੀ ਜੇ ਆਪਾਂ ਗੱਲ ਕਰ ਲਈਏ ਪਹਿਲਾਂ ਸਿਕੰਦਰ 2 ਫਿਰ ਜੱਟ ਬੁਆਇਜ਼ ਚਾਹੇ ਲਵਰ ਤੇ ਚਾਹੇ ਤੂਫੰਗ ਜਿੰਨਾ ਕੁ ਮੈਂ ਕੈਰੈਕਟਰ ਦੀ ਸ਼ੇਡਸ ਨੂੰ ਦੇਖਿਆ ਵੀ ਹਰ ਦੇ ਵਿੱਚ ਅਲੱਗ ਅਲੱਗ ਕਰਨ ਦੀ ਮਤਲਬ ਕੋਸ਼ਿਸ਼ ਕੀਤੀ ਗਈ ਆ ਨੋ ਡਾਊਟ ਗੀਤ MP3 ਨੇ ਬਹੁਤ ਅੱਛੇ ਸਬਜੈਕਟ ਬਣਾਇਆ ਬਾਕਸ ਆਫਿਸ ਕਲੈਕਸ਼ਨ ਬਹੁਤ ਬੇਸ਼ੱਕ ਹਿੱਟ ਫਿਲਮ ਨਹੀਂ ਦਿੱਤੀ ਬਟ ਮੈਂ ਫਿਰ ਵੀ ਇਹ ਜਾਣਨਾ ਚਾਹੁੰਦਾ ਵੀ ਜਦੋਂ ਟੀਮ ਮੀਟਿੰਗ ਹੁੰਦੀਆਂ ਉਦੋਂ ਤੁਸੀਂ ਕਿੱਦਾਂ ਪਲੈਨ ਆਊਟ ਕਰਦੇ ਆ ਕਿਉਂਕਿ ਕਈ ਵਾਰ ਤਾਂ ਦਿਮਾਗ 'ਚ ਇਹ ਜਾਂਦਾ ਯਾਰ ਵੀ ਹੁਣ ਉਸ ਕਰੈਕਟਰ ਨੇ ਕੰਟੀਨਿਊ ਕਰੀਏ ਬਟ ਐਤਕੀ ਫਿਰ ਤੁਸੀਂ ਅਲੱਗ ਕਰੈਕਟਰ ਲੈ ਕੇ ਆ ਰਹੇ ਹੋ ਤੇ ਪਾਬਲੋ ਦਾ ਵੀ ਜਿਹੜਾ ਤੁਸੀਂ ਟੀਜ਼ਰ ਰਿਲੀਜ਼ ਕੀਤਾ ਉਹ ਵੀ ਬਹੁਤ ਅਲੱਗ ਚੀਜ਼ ਆ ਹਾਂ ਬਿਲਕੁਲ ਮਤਲਬ ਸਾਡਾ ਸਾਰਿਆਂ ਦਾ ਇਹ ਹੁੰਦਾ ਮਿਲਦਾ ਆਪਾਂ ਫਿਲਮਾਂ ਬਹੁਤ ਦੇਖਦੇ ਰਹੇ ਹਾਂ ਨਾ ਤਾਂ ਇੱਦਾਂ ਹੁੰਦਾ ਵੀ ਯਾਰ ਕੁਛ ਹਟ ਕੇ ਕਰੀਏ ਨਾ ਸਾਨੂੰ ਵੀ ਹੁਣ ਆਪਾਂ ਮੂਵੀ ਦੇਖਣ ਵੀ ਜਾਂਦੇ ਹਾਂ ਜਦੋਂ ਨਾ ਤਾਂ ਆਪਾਂ ਉਹ ਵੀ ਦੇਖਦੇ ਹਾਂ ਵੀ ਇਹ 'ਚ ਲੱਗ ਕੀ ਆ ਵੀ ਆਪਾਂ ਜੇ KGF ਆ ਜਾਂ ਕੋਈ ਵੀ ਮੂਵੀ ਆਉਂਦੀ ਆ ਜਾਂ ਕਾਂਤਾਰ ਆਈ ਹੈ ਨਾ ਤਾਂ ਆਪਾਂ ਲੱਗਦਾ ਵੀ ਯਾਰ ਆਹ ਕਨਸੈਪਟ ਡਿਫਰੈਂਟ 'ਤੇ ਆਈ ਆ ਤਾਂ ਹਮੇਸ਼ਾ ਸਾਡਾ ਵੀ ਇਹ ਟਰਾਈ ਹੁੰਦਾ ਕਿ ਕੁਛ ਯਾਰ ਡਿਫਰੈਂਟ ਕਰੀਏ ਨਾਲ ਤੁਹਾਡੇ ਕੋਲ ਕਰਨ ਨੂੰ ਬਹੁਤ ਕੁਛ ਹੁੰਦਾ ਜਦੋਂ ਤੁਸੀਂ ਨਵੇਂ ਸਬਜੈਕਟ 'ਤੇ ਨਵੇਂ ਕਰੈਕਟਰ ਨਾਲ ਟਰਾਈ ਕਰਦੇ ਹੋ ਹੁਣ ਸਿਕੰਦਰ ਵਾਲਾ ਕਰੈਕਟਰ ਇੱਕ ਬੱਚੇ ਵਾਲਾ ਸੀਗਾ ਵੀ ਮਚੂਰ ਨਹੀਂ ਉਹ ਬਹੁਤ ਗਲਤ ਕੰਮਾਂ 'ਚ ਪੈ ਜਾਂਦਾ ਅੱਗੇ ਜਾ ਕੇ ਨਾ ਲਵਰ ਵਾਲਾ ਇੱਕ ਲਵਰ ਬੋਆਇ ਆ ਇੱਕ ਬੱਚਾ ਜਿਹੜਾ ਉਹ ਡਿਫਰੈਂਟ ਉਹ ਚੀਜ਼ਾਂ 'ਚ ਨਿਕਲ ਜਾਂਦਾ ਹੁਣ ਇਹ 'ਚ ਬੜਾ ਮਚੂਰ ਜਿਹਾ ਕਰੈਕਟਰ ਆ ਅਤੇ ਇੱਕ ਪਾਬਲੋ ਵਾਲਾ ਜਿਹੜਾ ਉਹ ਬੜਾ ਇੰਟੈਂਸ ਜਿਹਾ ਕਰੈਕਟਰ ਆ ਵੀ ਇਹੀ ਟਰਾਈ ਹੁੰਦਾ ਕਿ ਡਿਫਰੈਂਟ ਕਰੀਏ ਅਤੇ ਕੁਛ ਅਲੱਗ ਹੋਵੇ ਜਿਹੜਾ ਮੈਨੂੰ ਲੱਗਦਾ ਅੱਜ ਤੋਂ ਅੱਜ ਮੇ ਬੀ ਨਾ ਉਹ ਵਰਕ ਕਰ ਰਿਹਾ ਹੋਵੇ ਚੀਜ਼ਾਂ ਅਜਿਹੇ ਪਰ OTT ਤੇ ਮੈਨੂੰ ਲੱਗਦਾ ਬਹੁਤ ਜ਼ਿਆਦਾ ਉਹਨੂੰ ਉਹ ਮਿਲਦਾ ਲਵਰ ਵੀ 10 ਮਿਲੀਅਨ ਹੋ ਗਈ ਅੱਜ ਹਾਂ ਲਵਰ ਵੀ 10 ਮਿਲੀਅਨ ਹੋ ਗਈ ਵੀ ਐਪਰੀਸ਼ੀਏਟ ਬਹੁਤ ਹੁੰਦਾ ਕੰਮ ਮਿਲਾ ਲਾ ਅੱਜ ਤੋਂ 2-3 ਸਾਲਾਂ ਬਾਅਦ ਇਹ ਚੀਜ਼ਾਂ ਲੱਗਣਗੀਆਂ ਜਿਹੜੀਆਂ ਅੱਜ ਆਪਾਂ ਸ਼ੁਰੂ ਕਰ ਚੁੱਕੇ ਹਾਂ ਵੀ ਇਹ 2-3 ਸਾਲਾਂ ਬਾਅਦ ਉਹ ਪਤਾ ਲੱਗੂਗਾ 4 ਸਾਲਾਂ ਬਾਅਦ ਵੀ ਹਾਂ ਵੀ ਬੜੇ ਟਾਈਮ 'ਤੇ ਆਪਾਂ ਸਹੀ ਟਾਈਮ 'ਤੇ ਆਹ ਚੀਜ਼ 'ਚ ਪੈ ਗਏ ਹਾਂ ਅਤੇ ਅੱਗੇ ਜਾ ਕੇ ਐਕਸਪੀਰੀਅੰਸ ਬਹੁਤ ਚੀਜ਼ਾਂ ਦਾ ਹੋ ਜੂਗਾ ਮੈਨੂੰ ਲੱਗਦਾ ਲੋਕ ਆਹੀ ਚੀਜ਼ਾਂ ਦੇਖਣਾ ਐਕਸੈਪਟ ਕਰਨਗੇ ਅੱਜ ਨਿਸ਼ਾਨਾ ਕਿਹਦਾ ਬੈਟਰ ਸੀਗਾ ਟ੍ਰੇਲਰ ਦੇ ਵਿੱਚ ਨਿਸ਼ਾਨੇ ਬਹੁਤ ਲੱਗੇ ਟਰਾਈ ਤਾਂ ਕੀਤੀ ਹੋਊਗੀ ਜਦੋਂ ਮਤਲਬ ਆਪਾਂ ਪ੍ਰੈਕਟਿਸ ਕਰਦੇ ਹਾਂ ਜਾਂ ਉਦੋਂ ਬੰਦਾ ਲਾ ਕੇ ਦੇਖਦਾ ਹੋਊਗਾ ਨਿਸ਼ਾਨਾ ਸਾਡਾ ਦੋਨਾਂ ਦਾ ਹੀ ਬੜਾ ਮੈਂ ਤਾਂ ਸੂਰ ਸੁੱਟ ਲਿਆ ਸੀ ਪਹਿਲੀ ਵਾਰ ਮੈਂ ਵੀ ਦੋ ਚਾਰ ਬੰਦੇ ਇੱਕ ਹੋਰ ਪਾਸੇ ਫਿਰਦੇ ਸੀ ਸੂਰ ਮਾਰਦੇ ਤੇ ਉਹਨਾਂ ਤੇ ਨਹੀਂ ਮਾਰਿਆ ਉੱਥੇ ਹੀ ਮੈਂ ਮਾਰਿਆ ਉੱਥੇ ਨਹੀਂ ਵੈਸੇ ਟਰਾਈ ਤਾਂ ਕਰਕੇ ਦੇਖਿਆ ਹੋਊਗਾ ਮਤਲਬ ਜਦੋਂ ਆਪਾਂ ਕਰਦਾ ਲੱਗਦਾ ਸੀ ਕਿ ਨਹੀਂ ਨਿਸ਼ਾਨਾ ਇੱਕ ਨੰਬਰ ਸਾਡਾ ਨਿਸ਼ਾਨੇ ਵਾਲਾ ਕੋਈ ਕਿਹੜੇ ਕਿਹੜੇ ਵਾਲਾ ਮੇਰਾ ਤਾਂ ਪਹਿਲਾਂ ਹੀ ਲੱਗ ਗਿਆ ਸੀ ਇੱਕ ਵਾਰੀ ਗੁਰੀ ਟਰਾਈ ਕਰ ਰਿਹਾ ਸੀ ਉਹ ਰੈਸਲ ਕਰ ਰਿਹਾ ਸੀ ਮੈਂ ਕਿਹਾ ਮੈਨੂੰ ਫੜਾਈ ਸੈੱਟ ਤੇ ਵੀ ਟਰਾਈ ਕਰਦੇ ਨੇ ਸਾਡੇ ਕੋਲ ਜਿਹੜਾ ਸਿਸਟਮ ਹੁੰਦਾ ਜੋ ਵੀ ਹੈ ਨਾ ਤਾਂ ਨਿਸ਼ਾਨਾ ਇੱਕ ਨੰਬਰ ਆਉਣਾ ਉਹ ਚ ਕੋਈ ਮੈਂ ਤਾਂ ਪਹਿਲੀ ਵਾਰ ਜੀ ਲੱਗ ਗਿਆ ਮੈਂ ਕਿਹਾ ਹੋਣੀ ਜਨਾ ਅਰਜਣਾ ਤੇ ਅਰਜਣ ਦਾ ਨਿਸ਼ਾਨਾ ਨਾ ਸਿੱਧਾ ਹੋਵੇ ਫਿਰ ਗੱਲ ਨਹੀਂ ਬਣਦੀ ਟੁੱਟਦਾ